ਮੌਂਟਰੀਅਲ ਪਬਲਿਕ ਹੈਲਥ ਨੇ ਲੋਕਾਂ ਨੂੰ ਇੱਕ ਨਕਲੀ ਅਤੇ ਖਤਰਨਾਕ ਜਾਮਨੀ ਰੰਗ ਦੇ ਕਫ ਸਿਰਪ ਦੇ ਬਾਰੇ ਸਾਵਧਾਨ ਕੀਤਾ ਹੈ, ਜਿਸ ਨੂੰ ਮਨਜ਼ੂਰਸ਼ੁਦਾ ਦਵਾਈ ਦੇ ਵਾਂਗ ਵੇਚਿਆ ਜਾ ਰਿਹਾ ਹੈ। ਇਹ ਸਿਰਪ ਲੀਨ ਜਾਂ ਫਿਰ ਸਿਜ਼ਰਪ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਸਿਰਪ ਦੀਆਂ ਬੋਟਲਸ ਦੇ ਵਿੱਚ ਵੱਖ-ਵੱਖ ਅਤੇ ਖਤਰਨਾਕ ਨਸ਼ੀਲੀਆਂ ਦਵਾਈਆਂ ਪਾਈਆਂ ਗਈਆਂ ਹਨ ਅਤੇ ਪਬਲਿਕ ਹੈਲਥ ਦੇ ਮੁਤਾਬਕ ਇਸ ਸਿਰਪ ਨੂੰ ਪੀਣ ਨਾਲ ਅਚਾਨਕ ਅਤੇ ਖਤਰਨਾਕ ਪ੍ਰਭਾਵ ਪੈ ਸਕਦੇ ਹਨ, ਜਿਸ ਦੇ ਨਾਲ ਓਵਰਡੋਜ਼ ਜਾਂ ਫਿਰ ਮੌਤ ਵੀ ਹੋ ਸਕਦੀ ਹੈ। ਓਵਰਡੋਜ਼ ਦੇ ਲੱਛਣਾਂ ਦੇ ਵਿੱਚ ਸਾਹ ਲੈਣ ਦੇ ਵਿੱਚ ਪਰੇਸ਼ਾਨੀ ਆਉਣਾ, ਬੇਹੋਸ਼ੀ, ਬੁੱਲ ਨੀਲੇ ਰੰਗ ਦੇ ਹੋ ਜਾਣੇ ਸ਼ਾਮਲ ਹਨ। ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਹਨਾਂ ਲੱਛਣਾਂ ਦੇ ਕਾਰਨ ਦਿਲ ਅਤੇ ਸਾਹ ਵੀ ਰੁਕ ਸਕਦਾ ਹੈ। ਇਸ ਦੇ ਲਈ ਅਜਿਹੇ ਮਾਮਲੇ ਦੇ ਵਿੱਚ ਤੁਰੰਤ ਐਮਰਜੈਂਸੀ ਹੈਲਪ ਲੈਣੀ ਚਾਹੀਦੀ ਹੈ ਤਾਂ ਕਿ ਹਾਲਾਤ ਹੋਰ ਵਿਗੜ ਨਾ ਸਕਣ।